ਸਸ਼ੀ ਕਾਲ ਜੀ ਮੈਂ ਹਾਂ ਪਵਨ ਗਿੱਲ ਮੇਰੀ ਇੱਕ ਕਵਿਤਾ ਸਾਰੇ ਕਿਸਾਨ ਭਰਾਵਾਂ ਨੂੰ ਸਮਰਪਿਤ ਹੈ ਜੋ ਇਸ ਵੇਲੇ ਆਪਣੇ ਹੱਕ ਲਈ ਲੜ ਰਹੇ ਨੇ ਤੇ ਮੈਂ ਦਿਲੋਂ ਲਿਖੀ ਹੈ ਕਿਉਂਕਿ ਮੇਰੇ ਤੇ ਨਾਲ ਰਿਲੇਟ ਕਰ ਸਕਦੀ ਕਵਿਤਾ ਦੀਆਂ ਲਾਈਨਾਂ ਕੁਝ ਇਸ ਤਰ੍ਹਾਂ ਨੇ ਕਦੇ ਬੋਲੀ ਸੀ ਧੀ ਪੰਜਾਬ ਦੀ ਕੁਝ ਵਾਰਿਸ਼ਾਂ ਨੂੰ ਆਖਦੀ ਅੱਜ ਬੋਲੀ ਹੈ ਧੀ ਕਿਸਾਨ ਦੀ ਹਕੂਮਤ ਨੂੰ ਵੰਗਾਰਦੀ ਕਦੇ ਬੋਲੀ ਸੀ ਧੀ ਪੰਜਾਬ ਦੀ ਕੁਜਵਾਰੇ ਸ਼ਾਹ ਨੂੰ ਆਖਦੀ ਅੱਜ ਬੋਲੀ ਹੈ ਧੀ ਕਿਸਾਨ ਦੀ ਹਕੂਮਤ ਨੂੰ ਬੰਗਾਰਦੀ ਇਹ ਮਸਲੇ ਨੇ ਸਿਆਸਤ ਦੇ ਜਾਂ ਵੱਡੇ ਸ਼ਾਹੂਕਾਰਾਂ ਦੇ ਇਹ ਮਸਲੇ ਨੇ ਸਿਆਸਤ ਦੇ ਜਾਂ ਵੱਡੇ ਸ਼ਾਹੂਕਾਰਾਂ ਦੇ ਪਤਾ ਨਹੀਂ ਮੈਨੂੰ ਕੀ ਹੈ 60 ਵਜਦੀ ਦਿਲ ਦੇਆਂ ਤਾਰਾਂ ਤੇ ਪਤਾ ਨਹੀਂ ਮੈਨੂੰ ਕੀ ਹੈ 60 ਵਜਦੀ ਦਿਲ ਦੇਆਂ ਤਾਰਾਂ ਤੇ ਕਦੇ ਸੜ ਜਾਂਦੀ ਕਦੇ ਹਟ ਜਾਂਦੀ ਕਦੇ ਸੜ ਜਾਂਦੀ ਕਦੇ ਹਟ ਜਾਂਦੀ ਕਦੇ ਤੇਜ਼ ਹਵਾਵਾਂਂ ਜਰ ਜਾਂਦੀ ਇਹ ਖੇਤੀ ਕਰਮਾ ਸੇਤੀ ਹੈ ਕਦੇ ਵਸਦੇ ਘਰ ਵੀ ਪਟ ਜਾਂਦੀ ਹਰ ਔਲਾਦ ਆਪਣੇ ਮਾਪਿਓ ਵਰਗਾ ਬਣਨਾ ਸੋਚਦੀ ਪਰ लाचारी ਕਿਸਾਨ ਦੀ ਔਲਾਦਾਂ ਦਾ ਮੂੰਹ ਮੋੜਦੀ ਕੁਝ ਖੜੇ ਨੇ ਤਪਦੀਆਂ ਧੁੱਪਾਂ ਤੇ ਕੁਝ ਖੜੇ ਕੰਡਿਆਲੀਆਂ ਤਾਰਾਂ ਤੇ ਮੁਲਕ ਨਜ਼ਰ ਟਿਕਾਈ ਬੈਠਾ ਹੈ ਮਾਇਆ ਨਗਰੀ ਦੇ ਜਾਲਾਂ ਤੇ ਮੁਲਕ ਨਜ਼ਰ ਟਿਕਾਈ ਬੈਠਾ ਹੈ ਮਾਇਆ ਨਗਰੀ ਦੇ ਜਾਲਾਂ ਤੇ ਗੁਹਾਰ ਹੈ ਸਿਆਸਤਕਾਰਾਂ ਨੂੰ ਤੇ ਸਮੇਂ ਦੀਆਂ ਸਰਕਾਰਾਂ ਨੂੰ ਗੁਹਾਰ ਹੈ ਸਿਆਸਤਕਾਰਾਂ ਨੂੰ ਤੇ ਸਮੇਂ ਦੀਆਂ ਸਰਕਾਰਾਂ ਨੂੰ ਸਿਆਸੀ ਰੋਟੀ ਸੇਕਣੀ ਬੰਦ ਕਰੋ ਇਸ ਮਸਲੇ ਦਾ ਸਹੀ ਹੱਲ ਕਰੋ ਸਿਆਸੀ ਰੋਟੀ ਸੇਕਣੀ ਬੰਦ ਕਰੋ ਇਸ ਮਸਲੇ ਦਾ ਸਹੀ ਹੱਲ ਕਰੋ ਚਲੋ ਅਨਦਾਤੇ ਨੂੰ ਉਹਦਾ ਹੱਕ ਦਵਾ ਦਈਏ ਚਲੋ ਅਨਦਾਤੇ ਨੂੰ ਉਹਦਾ ਹੱਕ ਦਵਾ ਦਈਏ ਤਿਰੰਗੇ ਦੇ ਹਰੇ ਰੰਗ ਨੂੰ ਹੋਰ ਗੂੜਾ ਬਣਾ ਦਈਏ ਤਿਰੰਗੇ ਦੇ ਹਰੇ ਰੰਗ ਨੂੰ ਹੋਰ ਗੂੜਾ ਬਣਾ ਦਈਏ ਚੁੰਨੀ ਮੈਂ ਰੰਗਵਾ ਲਈ ਬਾਪੂ ਦੇ ਪਗ ਦੀ ਨਾਲ ਦੀ ਚੁੰਨੀ ਮੈਂ ਰੰਗਵਾ ਲਈ ਬਾਪੂ ਦੇ ਪਗ ਦੀ ਨਾਲ ਦੀ ਰੂਹ ਹੈ ਮੇਰੀ ਕੰਬ ਦੀ ਧੀਹਾ ਇੱਕ ਕਿਸਾਨ ਦੀ ਧੀਹਾ ਇੱਕ ਕਿਸਾਨ ਦੀ ਜੀ ਹਾਂ ਇੱਕ ਕਿਸਾਨ ਦੀ